ਕਿਤੇ ਢੋਲ ਵੱਜਦਾ ਓਏ ਕਿਤੇ ਚਿਮਟਾ ਓ ਮੈਂ ਕਿੱਥੇ ਆ ਹਾਂਜੀ ਮੈਂ ਪਵਾੜੇ ਜਾਣਗੇ ਫਿਰ ਪੈ ਪਵਾੜੇ ਲਓ ਜੀ ਪੇਸ਼ ਕਰਨ ਜਾ ਰਹੇ ਆ ਸਪੈਸ਼ਲ ਡਿਮਾਂਡ ਤੇ ਸਪੀਕਰ ਲੱਗ ਚੁੱਕੇ ਨੇ ਮੰਜੇ ਡਾਏ ਜਾ ਚੁੱਕੇ ਨੇ ਕਿਉਂਕਿ ਅੱਜ ਰੌਣਕਾਂ ਇੱਥੇ ਲੱਗੀਆਂ ਨੇ ਵਿਸਾਖੀ ਦੀਆਂ ਤੇ ਵਿਸਾਖੀ ਦੀਆਂ ਰੌਣਕਾਂ ਦੇ ਵਿੱਚ ਧਮਕ ਪੈਣ ਵਾਲੀ ਹੈ ਤੀਆਂ ਦੀ। ਸਾਡੀ ਪੰਜਾਬੀ ਇੰਡਸਟਰੀ ਦੀਆਂ ਮੁਟਿਆਰਾਂ ਇੱਥੇ ਆਉਣ ਵਾਲੀਆਂ ਨੇ, ਪਰਫਾਰਮ ਕਰਨ ਵਾਲੀਆਂ ਨੇ। ਪ੍ਰੋਗਰਾਮ ਤੁਸੀਂ PTC ਪੰਜਾਬੀ ਤੇ ਵੇਖੋਗੇ ਵਿਸਾਖੀ ਸਪੈਸ਼ਲ। ਪਰ ਉਸ ਤੋਂ ਪਹਿਲੇ ਅਸੀਂ ਔਨ ਲੋਕੇਸ਼ਨ ਤੇ ਆਏ ਹਾਂ ਤੇ ਔਨ ਲੋਕੇਸ਼ਨ ਦੀਆਂ ਰੌਣਕਾਂ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਤੇ ਸਾਰੇ ਆਰਟਿਸਟਾਂ ਨਾਲ ਵੀ ਗੱਲ ਕਰਾਂਗੇ। ਐਕਚੁਅਲੀ ਜਦੋਂ ਅਸੀਂ ਪਲਾਨ ਕਰ ਰਹੇ ਸੀਗੇ ਵਿਸਾਖੀ ਦੇ ਪ੍ਰੋਜੈਕਟ ਦੇ ਉੱਤੇ ਤਾਂ ਮੇਰੀ ਮਿਸਟਰ ਵਾਓ ਦੇ ਨਾਲ ਕਾਫੀ ਪਲੈਨਿੰਗਸ ਚੱਲੀਆਂ ਇਸ ਦੇ ਪ੍ਰੋਜੈਕਟ ਦੇ ਰਿਗਾਰਡਿੰਗ। ਫਿਰ ਮੇਰੇ ਬਹੁਤ ਹੀ ਅੱਛੇ ਫਰੈਂਡ ਨੇ ਪਵਨ ਚੋਟੀਆਂ ਜੀ, ਉਹਨਾਂ ਨਾਲ ਅਸੀਂ ਡਿਸਕਸ ਕੀਤਾ। ਫਿਰ ਉਹ ਕਹਿ ਰਹੇ ਕਿ ਹਾਂਜੀ ਆਪਾਂ ਇੱਥੇ ਕੰਮ ਕਰਦੇ ਹਾਂ ਤੇ ਅਸੀਂ ਫਿਰ ਇੱਥੇ ਕੰਮ ਕਰਨਾ ਸ਼ੁਰੂ ਕੀਤਾ ਤੇ ਸਾਨੂੰ ਕਾਫੀ ਟਾਈਮ ਲੱਗਿਆ ਇਸ ਪ੍ਰੋਜੈਕਟ ਕੰਪਲੀਟ ਕਰਨ ਨੂੰ। ਬਟ ਹੋਪਫੁਲੀ ਅਸੀਂ ਇਹ ਪ੍ਰੋਜੈਕਟ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕਰਨ ਜਾ ਰਹੇ ਹਾਂ PTC ਦੇ ਉੱਤੇ। ਜਿੰਨੀਆਂ ਵੀ ਪੰਜਾਬ ਦੀ ਫੇਮਸ ਐਂਡ ਰਿਨਾਊਂਸਡ ਵੋਕਲਿਸਟਸ ਨੇ ਅਸੀਂ ਉਹਨਾਂ ਨੂੰ ਇਸ ਪ੍ਰੋਜੈਕਟ ਵਿੱਚ ਲੈ ਕੇ ਆ ਰਹੇ ਹਾਂ ਤੇ ਸੁਰਿੰਦਰ ਬਿੱਟੀ ਜੀ, ਰੁਪਿੰਦਰ ਹਾਂਡਾ ਜੀ, ਮੈਮ ਸਤੀ ਜੀ। ਇਸ ਪ੍ਰੋਜੈਕਟ 'ਚ ਅਸੀਂ ਜਿਹੜਾ ਮਿਊਜ਼ਿਕ ਦਾ ਜ਼ੋਨਰ ਰੱਖਿਆ ਉਹ ਅਸੀਂ ਵਿਸਾਖੀ ਨੂੰ ਧਿਆਨ 'ਚ ਰੱਖ ਕੇ ਰੱਖਿਆ ਸਾਰਾ। ਵੀ ਇੱਕ ਢੋਲ ਬੇਸਡ ਇੱਕ ਪੰਜਾਬੀ ਫੋਕ ਕਾਈਂਡ, ਹਾਂ ਕੁਛ ਹਲਕੇ ਫੁਲਕੇ ਅਰਬਨ ਤੜਕੇ ਵੀ ਲਾਏ ਨੇ ਬਟ ਦੈਟ ਆਲਸੋ ਯਾਨੀ ਸਾਰਾ ਪੰਜਾਬੀ ਦੇ ਨਾਲ ਔਰ ਨੇੜੇ ਤੇੜੇ ਹੀ ਆ ਉਹਦੇ। ਇਹਦੇ ਵਿੱਚ ਆਰਟਿਸਟ ਨੂੰ ਧਿਆਨ 'ਚ ਰੱਖਿਆ ਗਿਆ ਤੇ ਆਪਣੇ ਕਲਚਰ ਨੂੰ ਧਿਆਨ 'ਚ ਰੱਖਿਆ ਗਿਆ। ਸਾਰੇ ਗਾਣਿਆਂ ਦੀ ਜਿਹੜੀ ਵਰਡਿੰਗ ਹੈ ਅਸੀਂ ਉਹਨੂੰ ਮੱਦੇਨਜ਼ਰ ਰੱਖਿਆ ਗਿਆ ਵੀ ਕਿਸੇ ਨੂੰ ਕੋਈ ਨਸ਼ਾ ਪ੍ਰਮੋਟ ਨਾ ਹੋਵੇ ਜਾਂ ਕੋਈ ਗਲਤ ਵਰਡ ਨਾ ਯੂਜ਼ ਹੋਵੇ, ਕੋਈ ਗੈਂਗਵਾਰ ਟਾਈਪ ਇੱਦਾਂ ਦਾ। ਵੀ ਅਸੀਂ ਇਹਨੂੰ ਆਪਣੇ ਕਲਚਰ ਨੂੰ ਪ੍ਰਮੋਟ ਕੀਤਾ ਹੈ, ਵੋਕਲਾਂ ਨੂੰ ਮੱਦੇਨਜ਼ਰ ਰੱਖ ਕੇ ਤੇ ਗਾਣੇ ਲਿਖੇ ਨੇ ਮੈਂ। ਪਹਿਲੀ ਵਾਰੀ ਮੰਗਵਾਈ ਕੋਈ ਚੀਜ਼ ਵੇ, ਬੜੇ ਚਿਰਾਂ ਤੋਂ ਸੀ ਦਿਲ ਵਿੱਚ ਰੀਝ ਵੇ। ਮੇਰਾ ਟੁੱਟ ਗਿਆ ਦਿਲ ਗਈਆਂ ਪੈਰਾਂ ਚੋਂ ਨਿਕਲ, ਟੁੱਟ ਗਿਆ ਦਿਲ ਗਈਆਂ ਪੈਰਾਂ ਚੋਂ ਨਿਕਲ। ਜਦੋਂ ਅੱਡੀਆਂ ਕੂਚ ਕੇ ਪਾਈਆਂ ਆਲੇ ਫੜ ਚੱਕ ਮਿੱਤਰਾ ਮੇਰੇ ਝਾਂਜਰਾਂ ਮੇਚ ਨਾ ਆਈਆਂ, ਆਲੇ ਫੜ ਚੱਕ ਮਿੱਤਰਾ ਮੇਰੇ ਝਾਂਜਰਾਂ ਮੇਚ ਨਾ ਆਈਆਂ। ਵਿਸਾਖੀ ਦੀਆਂ ਰੌਣਕਾਂ ਦੇ ਵਿੱਚ ਹੋਰ ਇਜ਼ਾਫਾ ਹੋ ਰਿਹਾ। ਚਾਰ ਚੰਨ ਇਸ ਕਰਕੇ ਲੱਗ ਰਹੇ ਨੇ ਕਿਉਂਕਿ ਰੁਪਿੰਦਰ ਹਾਂਡਾ ਸਾਡੇ ਨਾਲ ਨੇ। ਰੁਪਿੰਦਰ ਜੀ ਕੀ ਹਾਲ ਚਾਲ ਹੈ? ਮੈਂ ਸੁਣਿਆ ਸੀ ਕਿ ਧੀਆਂ ਦੀ ਲੋਹੜੀ ਹੁੰਦੀ ਹੈ, ਇੱਥੇ ਵਿਸਾਖੀ ਵੀ ਧੀਆਂ ਦੀ ਹੋ ਰਹੀ ਹੈ। ਹਾਂਜੀ ਬਿਲਕੁਲ, ਵਿਸਾਖੀ ਮੁਟਿਆਰਾਂ ਦੀ। ਸੋ ਸਾਰੀਆਂ ਫੀਮੇਲ ਆਰਟਿਸਟ ਹੈਗੀਆਂ ਇਸ ਪ੍ਰੋਗਰਾਮ ਦੇ ਵਿੱਚ। ਸੋ ਇਹ ਬੜੀ ਅੱਛੀ ਗੱਲ ਹੈ ਕਿਉਂਕਿ ਪਹਿਲਾਂ ਮੁੰਡੇ ਹੀ ਮੱਲਾਂ ਮਾਰ ਜਾਂਦੇ ਪਰ ਐਤਕੀ ਕੁੜੀਆਂ ਮੱਲਾਂ ਮਾਰ ਗਈਆਂ। ਸੋ ਇਹ ਪੂਰਾ ਦਾ ਪੂਰਾ ਕਨਸੈਪਟ ਜਿਹੜਾ ਕੁੜੀਆਂ ਨੂੰ ਮੁੱਖ ਰੱਖ ਕੇ ਬਣਾਇਆ ਗਿਆ। ਔਰ ਸਾਰੇ ਗਾਣੇ ਪਵਨ ਚੋਟੀਆ ਜੀ ਉਹਨਾਂ ਨੇ ਲਿਖੇ ਆ, ਮਿਸਟਰ ਵਾਓ ਉਹਨਾਂ ਦਾ ਮਿਊਜ਼ਿਕ ਆ ਔਰ ਮਿਸਟਰ ਡੌਨ ਉਹਨਾਂ ਦਾ। ਉਹ ਸਾਰੇ ਵੀਡੀਓ ਜਿਹੜੇ ਤੁਸੀਂ ਦੇਖ ਰਹੇ ਹੋ ਬੜਾ ਡਿਫਰੈਂਟ ਸਟਾਈਲ ਜਿਹੜਾ ਕਨਸੈਪਟ ਹੈਗਾ ਬੜਾ ਡਿਫਰੈਂਟ ਹੈ। ਪੂਰਾ ਫੋਕ ਨੂੰ ਤਰਜੀਹ ਦਿੱਤੀ ਗਈ ਆ, ਸਾਰਿਆਂ ਨੂੰ ਚੰਗਾ ਲੱਗੂਗਾ। ਤੇ ਵਿਸਾਖੀ ਜਦੋਂ ਹੁੰਦੀ ਕਣਕਾਂ ਦਾ ਰੰਗ ਜਿਹੜਾ ਉਹ ਸੁਨਹਿਰੀ ਹੋ ਜਾਂਦਾ ਤੇ ਇੱਥੋਂ ਮੈਨੂੰ ਯਾਦ ਹੁੰਦਾ ਕਿ ਜ਼ਿੰਦਗੀ ਦਾ ਕੋਈ ਸੁਨਹਿਰਾ ਮੌਕਾ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੋ। ਹਾਂਜੀ, ਮੇਰੀ ਜ਼ਿੰਦਗੀ ਦਾ ਮੈਨੂੰ ਐਂ ਲੱਗਦਾ ਕਿ ਸਭ ਤੋਂ ਸੁਨਹਿਰੀ ਮੌਕਾ ਜਦੋਂ ਤੁਸੀਂ ਆਪਣੇ ਆਈਡਲ ਦੇ ਸਾਹਮਣੇ ਹੁੰਦੇ ਹੋ। ਉਹ ਮੇਰੇ 2-3 ਵਾਰ ਮੇਰੇ ਨਾਲ ਹੋ ਗਿਆ ਕਿਉਂਕਿ ਮੈਂ ਗੁਰਦਾਸ ਮਾਨ ਸਾਹਿਬ ਦੀ ਬਹੁਤ ਵੱਡੀ ਫੈਨ ਆ। ਸੋ ਉਹਨਾਂ ਨੇ ਅੱਜ ਤੋਂ ਕਾਫੀ ਸਾਲ ਪਹਿਲਾਂ 2012 ਦੇ ਵਿੱਚ ਮੇਰੀ ਐਲਬਮ ਰਿਲੀਜ਼ ਕੀਤੀ ਸੀਗੀ ਆਪਣੇ ਹੱਥਾਂ ਦੇ ਨਾਲ। ਸੋ ਮੇਰੇ ਲਈ ਬੜੀ ਗੋਲਡਨ ਮੋਮੈਂਟ ਸੀਗੀ। ਤੇ ਇੱਕ ਮੈਂ ਫੈਨ ਹੈਗੀ ਹਾਂ ਜਸਪਿੰਦਰ ਨੂਲਾ ਜੀ ਕਿਉਂਕਿ ਮੈਂ ਹਰ ਇੰਟਰਵਿਊ ਦੇ ਵਿੱਚ ਕਹਿੰਦੀ ਹੁੰਦੀ ਹਾਂ। ਸੋ ਜਦੋਂ ਰਿਐਲਿਟੀ ਸ਼ੋਅ ਮੈਂ ਵਿਨ ਕੀਤਾ ਸੀ ਜਿਹੜਾ ਉਹਨਾਂ ਨੇ ਜੱਜ ਕੀਤਾ ਸੀਗਾ। ਸੋ ਮੇਰੇ ਲਈ ਆਹ ਦੋ ਤਿੰਨ ਚੀਜ਼ਾਂ ਮੇਰੇ ਲਈ ਬਹੁਤ ਸਪੈਸ਼ਲ ਸੀਗੀਆਂ। ਸ਼ਾਰਾਂ ਕੱਢ ਮੁਟਿਆਰਾਂ ਸੱਜੀਆਂ ਨੇ, ਆਈ ਅੱਜ ਵਿਸਾਖੀ ਰੌਣਕਾਂ ਲੱਗੀਆਂ ਨੇ।
ਆਈ ਅੱਜ ਵਿਸਾਖੀ ਰੌਣਕਾਂ ਲੱਗੀਆਂ ਨੇ। ਉਮੀਦ ਕਰਦੇ ਆ ਤੁਹਾਨੂੰ ਮੇਰਾ ਹੀ ਨਹੀਂ ਬਲਕਿ ਪੂਰਾ ਪ੍ਰੋਗਰਾਮ ਜਿੰਨੇ ਵੀ ਆਰਟਿਸਟ ਦੇ ਗਾਣੇ ਹੈਗੇ ਆ, ਜਿੰਨੇ ਵੀ ਮੁਟਿਆਰਾਂ ਦੇ ਗਾਣੇ ਹੈਗੇ ਉਹ ਤੁਹਾਨੂੰ ਬਹੁਤ ਪਸੰਦ ਆਣਗੇ। ਆ ਗਿਆ ਵਣਜਾਰਾ ਨੀ ਮੈਂ ਚੜਾਉਣੀਆਂ ਨੇ ਚੂੜੀਆਂ, ਵੇਖੀ ਭਾਬੀ ਉੱਥੇ ਕਿਵੇਂ ਜੁੜੀਆਂ ਨੇ ਕੁੜੀਆਂ, ਮੈਂ ਵੀ ਉਹਦੇ ਕੋਲੋਂ ਲੈਣਾ ਛੱਲਾ ਭਾਬੀ ਐ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀ ਐ ਨੀ ਜਦੋਂ ਹੋਊ ਵਣਜਾਰਾ ਹੋ। ਵਿਸਾਖੀ ਦੀਆਂ ਰੌਣਕਾਂ ਦੇ ਵਿੱਚ ਇਜ਼ਾਫਾ ਦਰ ਇਜ਼ਾਫਾ ਹੋਈ ਜਾ ਰਿਹਾ ਤੇ ਹੁਣ ਮੈਂ ਕਹਾਂਗਾ ਕੁਝ ਸ਼ਬਦਾਂ ਦੇ ਰੂਪ ਵਿੱਚ ਵੀ ਇਜ਼ਾਫਾ ਹੋਣ ਵਾਲਾ। ਸੱਤੀ ਜੀ ਸਾਡੇ ਨਾਲ ਨੇ, ਕੀ ਹਾਲ ਚਾਲ ਨੇ? ਬਿਲਕੁਲ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਔਰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਸਾਰਿਆਂ ਦੀ ਮੁਬਾਰਕਬਾਦ ਤੁਹਾਡੇ ਤੱਕ ਪਹੁੰਚਾ ਦਿੰਦਾ ਕਿਉਂਕਿ ਸਾਰੇ ਕਹਿ ਰਹੇ ਕਿ ਜਿਹੜਾ ਆਈਡੀਆ ਹੈ ਉਹ ਸੱਤੀ ਜੀ ਦਾ ਹੈ ਆਈਡੀਆ। ਮਤਲਬ ਪਹਿਲੇ ਤਾਂ ਇਹ ਆਈਡੀਆ ਆਇਆ ਕਿਉਂਕਿ ਧੀਆਂ ਦੀ ਲੋਹੜੀ ਅਸੀਂ ਸੁਣੀ ਸੀ, ਹੁਣ ਮੁਟਿਆਰਾਂ ਦੀ ਵਿਸਾਖੀ ਅਸੀਂ ਵੇਖ ਰਹੇ ਹਾਂ। ਕਿਉਂਕਿ ਬੜੀ ਦੇਰ ਤੋਂ ਅਸੀਂ ਚਾਹ ਰਹੇ ਸੀ ਕਿ ਕੁੜੀਆਂ ਦਾ ਇੱਕ ਇਕੱਲਾ ਕੋਈ ਪਵਨ ਜੀ ਹੁਣਾਂ ਨਾਲ ਵਾਓ ਉਹਨਾਂ ਨਾਲ ਜਦੋਂ ਪਿਛਲੀ ਵਾਰ ਵੀ ਲੋਹੜੀ ਦੇ ਪ੍ਰੋਗਰਾਮ ਤੇ ਵੀ ਕਰਦੇ ਰਹੇ, ਲੇਕਿਨ ਉਦੋਂ ਥੋੜ੍ਹਾ ਜਿਹਾ ਲੇਟ ਹੋ ਗਿਆ ਕਿਉਂਕਿ ਇੰਨੀਆਂ ਸਾਰੀਆਂ ਫੀਮੇਲਸ ਨੂੰ ਰਿਕਾਰਡ ਕਰਨਾ, ਮਿਊਜ਼ਿਕ ਕਰਨਾ, ਫਿਰ ਕੁੜੀਆਂ ਦੀ ਤਿਆਰੀ 'ਚ ਵੀ ਟਾਈਮ ਲੱਗਦਾ ਤੁਹਾਨੂੰ ਪਤਾ। ਸੋ ਵਿਸਾਖੀ 'ਚ ਕਾਫੀ ਖੁੱਲ੍ਹਾ ਟਾਈਮ ਸੀਗਾ ਸਾਡੇ ਕੋਲ 2 ਮਹੀਨੇ। ਸੋ ਇੱਕ ਕਨਸੈਪਟ ਸੀਗਾ ਵੀ ਕੁੜੀਆਂ ਦਾ ਇਕੱਲਾ ਮਤਲਬ ਕੰਮ ਕੀਤਾ ਜਾਏ, ਗਰਲਸ ਪਾਵਰ। ਤੇ ਵਿਸਾਖੀ ਦੇ ਮੌਕੇ ਤੇ ਅਮੂਮਨ ਇਹ ਤੇ ਹੁੰਦਾ ਹੈ ਕਿ ਕਣਕਾਂ ਜਿਹੜੀਆਂ ਨੇ ਉਹ ਸੁਨਹਿਰੀ ਹੋ ਜਾਂਦੀਆਂ ਨੇ, ਤੇ ਇੱਥੋਂ ਮੈਨੂੰ ਯਾਦ ਹੁੰਦਾ ਕਿ ਤੁਹਾਡੀ ਜ਼ਿੰਦਗੀ ਦਾ ਕੋਈ ਸੁਨਹਿਰਾ ਮੌਕਾ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੋ। ਜਦੋਂ ਮੈਂ ਟੀਵੀ 'ਚ ਆਉਣ ਲੱਗ ਪਈ ਸੀ ਤੇ ਮੇਰੇ ਫਾਦਰ ਸਪੋਰਟ ਤੇ ਕਰਦੇ ਸੀ, ਪਰ ਪਹਿਲਾਂ ਅਸੀਂ ਇੰਨਾ ਉਹਨਾਂ ਕੋਲ ਡਰਦੇ ਸੀ, ਅਸੀਂ ਦੱਸਿਆ ਹੀ ਨਹੀਂ ਸੀ। ਮੈਂ ਚੋਰੀ ਮੇਰੀ ਮਾਸੀ ਤੇ ਮੇਰੇ ਮਦਰ ਨੇ ਮੈਨੂੰ ਅਲਾਉ ਕੀਤਾ ਸੀਗਾ, ਤੇ ਅਸੀਂ ਜਦੋਂ ਵੀ ਮੇਰੇ ਫਾਦਰ ਨੇ ਘਰ ਆਉਣਾ ਸੀ ਐਂਟੀਨਾ ਹਿਲਾ ਦੇਣਾ। ਉਦੋਂ ਐਂਟੀਨਾ ਸੀਗਾ 2002 ਦੇ ਵਿੱਚ, ਤੇ ਐਂਟੀਨਾ ਘੁਮਾ ਦੇਣਾ ਕਰਨਾ ਕਿ ਉਹ ਪ੍ਰੋਗਰਾਮ ਹੀ ਨਾ ਵੇਖਣ। ਸਾਰੇ ਸ਼ਹਿਰ ਦੇ ਵਿੱਚ ਮੈਨੂੰ ਇਹੀ ਡਰ ਹੁੰਦਾ ਸੀਗਾ ਕਿ ਮੇਰੇ ਫਾਦਰ ਨੂੰ ਕੋਈ ਕਹਿ ਨਾ ਦੇਵੇ ਵੀ ਰਾਤੀ ਤੁਹਾਡੀ ਕੁੜੀ ਟੀਵੀ ਤੇ ਆਈ ਤੀ ਸੀਗੀ। ਬਟ ਉਸ ਤੋਂ ਬਾਅਦ ਫਿਰ ਮੈਨੂੰ ਉਸੇ ਬੰਸ ਦੇ ਉੱਪਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਆਨਰ ਕੀਤਾ ਗਿਆ ਸੀ ਕੰਟਰੀਬਿਊਸ਼ਨ ਟੂ ਦਾ ਪੰਜਾਬੀ ਕਲਚਰ, ਤੇ ਮੈਨੂੰ ਸੇਮ ਡੇ ਮਾਸਟਰਸ ਇਨ ਲਾਅ ਡਿਗਰੀ ਵੀ ਮਿਲੀ ਸੀ, ਤੇ ਸੇਮ ਡੇ ਉਹ ਅਵਾਰਡ ਵੀ 골ਡ ਮੈਡਲ ਯੂਨੀਵਰਸਿਟੀ ਵੱਲੋਂ ਮਿਲਿਆ ਸੀ। ਉਹ ਮੇਰੇ ਲਈ ਬਹੁਤ ਅੱਛਾ ਸੀ ਕਿਉਂਕਿ ਮੇਰੇ ਫਾਦਰ ਪਹਿਲੀ ਵਾਰੀ ਮੇਰੇ ਨਾਲ ਗਏ ਸੀਗੇ, ਔਰ ਮੈਨੂੰ ਬੜਾ ਆਨਰਡ ਮਹਿਸੂਸ ਹੋਇਆ ਕਿ ਮੇਰੇ ਫਾਦਰ ਨੇ ਜਦੋਂ ਕਿਹਾ ਕਿ ਵੀ ਮੈਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ। ਜੱਟਾ ਆਈ ਵਿਸਾਖੀ ਕਰ ਲੈ ਕਣਕਾਂ ਦੀ ਰਾਖੀ, ਪਰ ਐਤਕੀ ਅਸੀਂ ਸੋਚਿਆ ਵੀ ਜੱਟੀਆਂ ਜਿਹੜੀਆਂ ਨੇ ਨਾ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਰਾਖੀ ਕਰਨ ਦਾ ਮੌਕਾ ਦਈਏ। ਜਦੋਂ ਜੱਟ ਜਿਹੜੇ ਨੇ ਉਹ ਫਸਲਾਂ ਦੇ ਵਿੱਚ ਮਸਰੂਫ ਹੋਣਗੇ, ਤੇ ਅਸੀਂ ਸੋਚਿਆ ਵੀ ਜਿਹੜੀ ਵਿਸਾਖੀ ਹੈ ਨੱਚ ਗਾ ਕੇ ਇਸ ਵਾਰ ਜੱਟੀਆਂ ਦੇ ਨਾਲ ਤੁਹਾਨੂੰ ਮਨਾਉਣ ਨੂੰ ਮਿਲੇਗੀ। ਮੈਂ ਜੱਟੀ ਉਸ ਪੰਜਾਬ ਦੀ ਤੇ ਜਿੱਥੇ ਜੰਮੀ ਜੱਟੀ ਹੀਰ, ਕੋਈ ਰਾਂਝਾ ਇਸ਼ਕ ਦਾ ਮਾਰਿਆ ਤੇ ਬਣ ਬੈਠਾ ਸੀ ਫਕੀਰ, ਜਿੱਥੇ ਸੋਹਣੀ ਮਿਲਦੀ ਯਾਰ ਨੂੰ ਤੇ ਚੜੇ ਚਨਾਹ ਨੂੰ ਚੀਰ, ਮੈਂ ਤਖਤੋਂ ਹੇਠਾਂ ਲਾ ਦਿਆਂ ਜੇ ਮਾਰਾਂ ਨੈਣਾ ਦੇ ਤੀਰ। ਸੋ ਇਸ ਵਾਰ ਵੇਖਣੀ ਹੈ ਜੀ ਵਿਸਾਖੀ ਤੁਸੀਂ ਇਕੱਲੀਆਂ ਕੁੜੀਆਂ ਦੀ। And the Oscar goes to Slumdog Millionaire, Ian Temp, Richard Wright, and Resul Pookutty. ਸਾਊਂਡ ਦਾ ਜਦ ਜ਼ਿਕਰ ਹੁੰਦਾ ਨਾ ਤੇ ਬੱਚਾ ਰੋਂਦਾ ਉਹ ਵੀ ਇੱਕ ਸਾਊਂਡ ਹੈ, ਪੰਛੀਆਂ ਦੀ ਚਹਿਚਹਾਹਟ ਵੀ ਇੱਕ ਸਾਊਂਡ ਹੈ, ਮਸ਼ੀਨ ਚੱਲਦੀ ਉਹ ਵੀ ਇੱਕ ਸਾਊਂਡ ਹੈ, ਪਰ ਇਹ ਇੱਕ ਆਰਟ ਹੈ ਜਾਂ ਇੱਕ ਸਾਇੰਸ ਹੈ ਸਾਊਂਡ ਨੂੰ ਸਮਝਣਾ। ਆਸਕਰ ਵਿਨਰ ਰਸੂਲ ਪੋਕੁੱਟੀ ਸਾਹਿਬ ਸਾਡੇ ਨਾਲ ਨੇ। ਜੀ ਆਇਆਂ ਨੂੰ ਸਰ, ਵੈਲਕਮ ਟੂ ਪੰਜਾਬ ਐਂਡ ਪੀਟੀਸੀ ਪੰਜਾਬੀ। ਥੈਂਕ ਯੂ। ਪਹਿਲੇ ਤੇ ਤੁਹਾਡੇ ਕੋਲੋਂ ਇਹੀ ਜਾਣਨਾ ਚਾਹਾਂਗਾ ਕਿ ਸਾਊਂਡ ਜਿਹੜੀ ਹੈ ਉਹ ਇੱਕ ਆਰਟ ਹੈ ਉਹਨੂੰ ਸਮਝਣਾ ਜਾਂ ਇੱਕ ਸਾਇੰਸ ਹੈ? It's both. Of course, it is an art because in films, when I keep saying that film is a subconscious art, film sound, because when you see something good, you understand it is good. When you see a space, when you see a place, you feel good about that place, but you don't understand why it is good. That's because all the sounds you hear in that place. So film, what we do in film is we make selective hearing for the audience. We choose what an audience should be hear, how he should hear, where he should hear, what level he should hear. At what level if he hear this, he will feel this way. If he feels suspensed, or he feel, he almost cry.
We don't want him to cry, but we want to make him, the tear has to come. So this is all play of sound. And this is an amalgamation of a lot of technical work. Sometimes we create, sometimes we ambiences we create that doesn't exist. For example, in Joginder's, Subedar Joginder Singh, we are dealing with period sounds. This is a 1962 war. Yeah. What are the weapons used in those times? What are the actual real sound of a grenade in those times? It's not the times of now. What are the sound of those guns, what the Chinese used? Where did those weapons came to India? There is a Burma war, which is an allied force, almost an allied force. So what kind of weapons they had? What was their sound? There's a lot of analysis goes into it. A lot of understanding in the physics of understanding all this thing goes into it. Then we combine all this and make this into emotion. Okay. When you hear a car braking sound, you know that an accident has happened. What is about to happen? There's an emotion in it. We remember things because we heard it. पर अमूमन जिवें कहा जाता है कि म्यूजिक हैज़ नो लैंग्वेज, बट डू यू थिंक दैट साउंड हैज़ अ लैंग्वेज कि साउंड दी भी कोई ज़ुबान ते हुंदी नहीं? I don't think any Zuban has any language. I mean, language for me is another sound. Okay. So I work in Tamil films, I work in Marathi films, I have done Gujarati films. Now I'm doing Punjabi film, I'm doing Hindi film, I have done Russian film, I have done Swedish films, I have done English films, I have done American films. But for me, everything is I'm dealing with sound. ਤੇ ਪਹਿਲੀ ਵਾਰ ਤੁਸੀਂ ਪੰਜਾਬੀ ਫਿਲਮ ਦੇ ਵਿੱਚ ਸੂਬੇਦਾਰ ਜੋਗਿੰਦਰ ਸਿੰਘ ਦਾ ਸਾਰਾ ਸਾਊਂਡ ਡਿਜ਼ਾਈਨ ਤੁਸੀਂ ਕੀਤਾ, ਪਰ ਇੱਕ ਸਾਊਂਡ ਡਿਜ਼ਾਈਨ ਕਰਨ ਤੋਂ ਪਹਿਲੇ ਉਸ ਇਲਾਕੇ ਦੀ ਜ਼ਬਾਨ, ਉਸ ਮਿੱਟੀ ਦੀ ਖੁਸ਼ਬੂ, ਉਸ ਨੂੰ ਪਹਿਚਾਨਣਾ ਕਿੰਨਾ ਜ਼ਰੂਰੀ ਹੁੰਦਾ? बहुत ज़रूरी है कि first you understand space. This film happens on a top of a hill which is 14,000 above sea level, which is one of the highest peaks that human habitation is. When you go there in a place like that, that place psyche you. It's very fearful, that place. What makes it fearful? It is a sound you hear in those space. It is very, very essential to understand, because I've been to Ladakh, I've been to Lhasa, I've been to all those peaks. I myself was a mountaineer. I used to trek a lot, so I understand peaks very well. So that has immensely helped me in this film. ਪਹਿਲਾ ਅਜਿਹਾ ਮੂਮੈਂਟ ਸਰ ਕਿਹੜਾ ਸੀ ਜਦ ਤੁਸੀਂ ਕੋਈ ਸਾਊਂਡ ਸੁਣੀ ਤੇ ਇਹ ਅਹਿਸਾਸ ਹੋਇਆ ਕਿ ਹਾਂ ਮੈਂ ਸਾਊਂਡ ਨੂੰ ਸਮਝ ਸਕਦਾ, ਕਿਉਂਕਿ ਇਹਦੇ ਵਾਸਤੇ ਤਾਨਸੇਨ ਹੋਣ ਦੀ ਲੋੜ ਨਹੀਂ, ਕਾਨਸੇਨ ਹੋਣ ਦੀ ਲੋੜ ਜ਼ਰੂਰ ਹੈ? Oh, that's a huge compliment. See, when you are in a city, you feel jittery, and when you are in a seashore, you feel calm and quiet. Why? Because in a city, you hear shorter expressions of sound. Traffic, car, bus, this, horns, auto rickshaw, pam, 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 pam. It's all shorter expressions of sound. They're higher frequency sounds. When you are in a seashore, you are hearing longer expressions of sound. Sound of a sea waves. So the way you are feeling in every place changes because the sound you're hearing. Why you feel like singing in a bathroom? You are not a singer. Yeah. You don't sing outside, but in a bathroom you sing. Why? Because there is something called psychoacoustics. You get into the bathroom, you start hearing reverberation, you start hearing slight echo, so you start singing. So human behavior is every time, every of your behavior is driven by sound. Do you think that sound ਦੀ ਜੇ ਗੱਲ ਕਰੀਏ, sound is still a medium, ਜਾਂ ਫਿਰ ਉਹਨੂੰ ਕਹੀਏ ਕਿ it can also be an ultimate destination? See, you can express anything through sound. You have to understand, India was the greatest civilization in this world who understood sound. Yeah. Sound, and if you listen to my Oscar speech, I talked about sound, which is picked up as the best Oscar speech in the history of Oscars. It says sound is knowledge. Look at all the Vedas that we know today. It came from thousands of years as easy to remember words, which we memorized it and passed on to generation. The sound is memory, and memory is knowledge. I dedicate this award to my country. Thank you, Academy. This is not just a sound award. This is history being handed over to me.
my sincere and deepest gratitude to my teachers, Danny Boyle, Christian Colson, Paul Ritchie, Pravesh, Tabu, and everybody who is connected with this film, Glenn Fremantle, and all the sound mixers. I dedicate this to you guys. India is the only country, civilization who understood this. But today we are the only civilization, we have forgotten about this. You see, some of my research says that during the Vedic time, we used sound energy like the way we use electricity today. We had that knowledge, we had that understanding, The whole universe is moving with the greatest sound force, which we are not hearing. So you have made us proud. Oscar ਤੁਹਾਡੇ ਜ਼ਰੀਏ ਜਿਹੜਾ ਸਾਡੇ ਮੁਲਕ ਵਿੱਚ ਆਇਆ, ਮਤਲਬ ਸਮੂਹ ਦੇਸ਼ ਨੇ ਉਸ ਦਾ ਬੜਾ ਸਤਿਕਾਰ ਕੀਤਾ। ਹੁਣ ਅੱਗੇ ਦੀ ਤਿਆਰੀ ਕਦੋਂ ਹੈ ਨੈਕਸਟ ਆਸਕਰ ਦੀ? Every film, you are working on films, you say every film has its destiny. When we did Slumdog, we never knew that he's going to go into this level. Today, Danny Boyle is directing the next James Bond. So things keep changing. I finished a film with David Womack, the guy who made Life of Pi, which is going to be released next year. That is my next big release in the US. And there are films that are coming up, work in progress. We don't know. Next year is my 10th year of the Oscars. Let's see what happens. ਅਸੀਂ ਉਮੀਦ ਕਰਦੇ ਹਾਂ ਕਿ ਜਿੱਥੇ ਬਾਕੀ ਸਾਊਂਡਸ ਤੁਸੀਂ ਡਿਜ਼ਾਈਨ ਕਰਦੇ ਹੋ, you design a sound of peace also for the country and spread it all over the world. Thank you very much, sir. Pleasure meeting you. Thank you for featuring me, and all the best. Lovely. ਆਪਣੀ ਗਾਇਕੀ ਦੇ ਨਾਲ ਆਪਣੇ ਸਮੇਂ ਦੇ ਵਿੱਚ ਸਾਰਿਆਂ ਦਾ ਦਿਲ ਚੋਰੀ ਕਰਨ ਵਾਲੇ ਪੰਜਾਬੀ 뮤직 ਇੰਡਸਟਰੀ ਦੇ ਲੈਜੈਂਡਰੀ ਸਿੰਗਰ ਹੰਸ ਰਾਜ ਹੰਸ, ਅੱਜ ਹੈ ਜੀ ਉਹਨਾਂ ਦਾ ਹੈਪੀ ਵਾਲਾ ਬਰਥਡੇ, ਜਿਸ ਲਈ ਉਹਨਾਂ ਨੂੰ ਖੂਬ ਸਾਰੀਆਂ ਮੁਬਾਰਕਾਂ ਹੋਣ। ਫਿਲਮ ਗੋਲਕ ਬੁਗਨੀ ਬੈਂਕ ਤੇ ਬਟੂਆ ਤੋਂ ਬੀਰ ਸਿੰਘ ਦੀ ਆਵਾਜ਼ ਦੇ ਵਿੱਚ ਨਵਾਂ ਗਾਣਾ ਆਇਆ ਸਾਹਮਣੇ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨੇ ਹੋ ਕੇ ਸਾਨੂੰ ਵੇਖਦੇ, ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨੇ ਹੋ ਕੇ ਸਾਨੂੰ ਵੇਖਦੇ। ਆਲੀਆ ਭੱਟ ਦੀ ਫਿਲਮ ਰਾਜ਼ੀ ਦਾ ਟੀਜ਼ਰ ਹੋਇਆ ਰਿਲੀਜ਼। 40 ਸੈਕਿੰਡ ਦੇ ਇਸ ਟੀਜ਼ਰ 'ਚ ਆਲੀਆ ਨੇ ਬੁਰਕਾ ਪਹਿਨ ਰੱਖਿਆ ਤੇ ਇਸ ਫਿਲਮ ਦੇ ਵਿੱਚ ਆਲੀਆ ਇੱਕ ਕਸ਼ਮੀਰੀ ਲੜਕੀ ਦਾ ਕਿਰਦਾਰ ਨਿਭਾ ਰਹੇ ਹਨ ਤੇ ਉਹਨਾਂ ਦੀ ਇਹ ਜ਼ਬਰਦਸਤ ਲੁੱਕ ਟੈਲੀਫੋਨ ਤੇ ਚੋਰੀ ਛਿਪੇ ਕਿਸੇ ਨਾਲ ਗੱਲ ਕਰਦਿਆਂ ਦੀ ਦਿਖਾਈ ਗਈ। ਹੁਣ ਆਲੀਆ ਕਿਸ ਨਾਲ ਚੋਰੀ ਛਿਪੇ ਗੱਲ ਕਰ ਰਹੀ ਹੈ, ਇਸ ਦਾ ਖੁਲਾਸਾ ਤਾਂ 10 ਅਪ੍ਰੈਲ ਨੂੰ ਹੋਵੇਗਾ, ਕਿਉਂਕਿ ਉਸ ਦਿਨ ਰਾਜ਼ੀ ਦਾ ਟ੍ਰੇਲਰ ਰਿਲੀਜ਼ ਕੀਤਾ ਜਾਵੇਗਾ। ਫਿਲਮ ਰਾਜ਼ੀ ਦਾ ਨਿਰਦੇਸ਼ਨ ਮੇਘਨਾ ਗੁਲਜ਼ਾਰ ਨੇ ਕੀਤਾ ਹੈ ਤੇ ਫਿਲਮ ਦੀ ਲੀਡ ਦੇ ਵਿੱਚ ਵਿੱਕੀ ਕੌਸ਼ਲ ਅਹਿਮ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। ਇਸ ਤੋਂ ਇਲਾਵਾ ਇਹ ਫਿਲਮ 11 ਮਈ 2018 ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਕੀਤੀ ਜਾਵੇਗੀ।